हाँ जी, सत श्री अकाल दोस्तों, तुहाडा स्वागत है जी साडे यूट्यूब चैनल हरीका जॉब अलर्ट ते। दोस्तों, जेकर तुसी चैनल नूं पहली बार विजिट कर रहे हो, चैनल नूं सबसक्राइब कर लो, बैल आइकन दबा लो हर नवीं अपडेट दे लई। तो दोस्तों, पंजाब पुलिस सब इंस्पैक्टर का जिहड़ा एग्ज़ाम होया सीगा ਉਹਦੇ संबंधी 24 तरीक ਨੂੰ ਜਿਹੜੇ लास्ट शिफ्ट का लास्ट एग्ज़ाम ਸੀਗਾ ਤੇ ਉਸ ਤੋਂ ਬਾਅਦ ਕੱਲ 27 ਤਰੀਕ ਨੂੰ 27 ਅਗਸਤ 2021 ਤੁਹਾਡੀ ਲੌਗਇਨ ਆਈਡੀ ਦੇ ਵਿੱਚ ਜੋ ਵੀ ਤੁਹਾਡੀ ਆਨਸਰ ਸ਼ੀਟ ਸੀਗੀ ਉਹ ਅਪਲੋਡ ਕਰ ਦਿੱਤੀ ਗਈ ਆ। ਠੀਕ ਆ, ਜਿਹਦੇ ਵਿੱਚ ਪੂਰਾ ਕੁਐਸਚਨ ਪੇਪਰ ਪਲੱਸ ਉਹਦੇ ਆਨਸਰਸ ਅਪਲੋਡ ਹੋ ਗਏ ਨੇ, ਜਿਹੜੇ ਤੁਸੀਂ ਲਗਾਏ ਸੀ ਆਨਸਰ ਪਲੱਸ ਜਿਹੜੇ ਰਾਈਟ ਆਨਸਰ ਨੇ ਉਹਨਾਂ ਨੇ ਟਿਕ ਕੀਤੇ ਹੋਏ ਨੇ। ਜਿਹੜੀ ਤੁਸੀਂ ਆਪਸ਼ਨ ਚੂਜ਼ ਕੀਤੀ ਸੀ ਉਹ ਨਾਲ ਉੱਥੇ ਸਾਈਡ ਤੇ ਦਿੱਤੀ ਹੋਈ ਆ, ਤਾਂ ਉਹਦੇ ਨਾਲ ਤੁਸੀਂ ਆਪਣੇ ਮਾਰਕਸ ਜਿਹੜੇ ਕੈਲਕੂਲੇਟ ਕਰ ਸਕਦੇ ਹੋ ਦੋਨੋਂ ਹੀ ਪੇਪਰਸ ਦੇ। ਪੇਪਰ 1 ਐਂਡ ਪੇਪਰ 2 ਡਾਊਨਲੋਡ ਕਿੱਦਾਂ ਕਰਨਾ, ਉਹ ਲੌਗਇਨ ਕਰਨਾ। ਲੌਗਇਨ ਕਰਨ ਤੋਂ ਬਾਅਦ ਸਬ ਇੰਸਪੈਕਟਰ ਵਾਲੇ ਲਿੰਕ ਤੇ ਜਾਣਾ। ਉਸ ਤੋਂ ਬਾਅਦ ਐਡਿਟ ਔਰ ਵਿਊ ਦੀ ਆਪਸ਼ਨ ਆਉਂਦੀ ਆ, ਉਹਦੇ ਤੇ ਕਲਿੱਕ ਕਰਨਾ। ਦੈਨ ਉੱਪਰ ਜਿੱਥੋਂ ਤੁਸੀਂ ਐਡਮਿਟ ਕਾਰਡ ਡਾਊਨਲੋਡ ਕੀਤਾ ਸੀ ਨਾ, ਉੱਥੇ ਸ਼ੋ ਹੋ ਰਿਹਾ ਸ਼ੋ ਰਿਸਪੌਂਸਿਸ, ਇੱਦਾਂ ਦੀ ਆਪਸ਼ਨ ਸ਼ੋ ਹੋਏਗੀ। ਉਸ 'ਤੇ ਕਲਿੱਕ ਕਰੋਗੇ। ਦੈਨ ਪੇਪਰ 1 ਫਿਰ ਪੇਪਰ 2 ਦੋਨੋਂ ਪੇਪਰਸ ਦਾ ਤੁਸੀਂ ਜਾ ਕੇ ਡਾਊਨਲੋਡ ਕਰ ਸਕਦੇ ਹੋ ਆਨਸਰ ਸ਼ੀਟ, ਤੇ ਕੈਲਕੂਲੇਟ ਕਰ ਲੈਣੇ ਆਪਣੇ ਮਾਰਕਸ। ਤੇ ਜੇ ਕਿਸੇ ਨੂੰ ਕਿਸੇ ਵੀ ਕੁਐਸਚਨ ਦੇ ਵਿੱਚ ਓਬਜੈਕਸ਼ਨ ਆ, ਕੋਈ ਦਿੱਕਤ ਤੁਹਾਨੂੰ ਲੱਗ ਰਿਹਾ ਕਿ ਕੁਐਸਚਨ ਦਾ ਆਨਸਰ ਇਹ ਆਉਣਾ ਚਾਹੀਦਾ ਸੀ, ਇਹ ਗਲਤ ਆ ਰਿਹਾ, ਤਾਂ ਇਹ ਓਬਜੈਕਸ਼ਨ ਤੁਸੀਂ 29/8/21 ਤੱਕ ਰੇਜ਼ ਕਰ ਸਕਦੇ ਹੋ। ਓਬਜੈਕਸ਼ਨ ਰੇਜ਼ ਕਰਨ ਦਾ ਵੀ ਜਿਹੜਾ ਪ੍ਰੋਸੈਸ ਹੈ ਇਹ ਆਨਲਾਈਨ ਹੀ ਆ, ਉਹਨਾਂ ਦੀ ਵੈਬਸਾਈਟ ਦੇ ਉੱਪਰ ਹੀ ਦਿੱਤਾ ਗਿਆ। ਠੀਕ ਹੈ, ਜਿੱਥੋਂ ਤੁਸੀਂ ਕੁਐਸਚਨ ਪੇਪਰ ਡਾਊਨਲੋਡ ਕਰੋਗੇ ਉਹਦੇ ਨਾਲ ਹੀ ਇੱਕ ਹੋਰ ਲਿੰਕ ਬਣਿਆ ਹੋਇਆ ਓਬਜੈਕਸ਼ਨ ਰੇਜ਼ ਕਰਨ ਲਈ। ਠੀਕ ਆ, ਉਸ ਤੋਂ ਬਾਅਦ ਤੇ ਆਪਾਂ ਨੂੰ ਉਮੀਦ ਪੂਰੀ ਆ ਕਿ 29 ਤੋਂ ਬਾਅਦ ਵਿਦਿਨ 4 ਐਂਡ 5 ਡੇਜ਼ ਤੁਹਾਡਾ ਰਿਜ਼ਲਟ ਵੀ ਆ ਜਾਏਗਾ, ਭਾਵ ਕਿ ਸ਼ਾਰਟ ਲਿਸਟ ਕੈਂਡੀਡੇਟਸ ਦੀ ਲਿਸਟ ਵੀ ਆ ਜਾਏਗੀ ਫਿਜ਼ੀਕਲ ਦੇ ਲਈ। ਹੋ ਸਕਦਾ 3 ਜਾਂ 4 ਗੁਣਾ ਕੈਂਡੀਡੇਟ ਸ਼ਾਰਟ ਲਿਸਟ ਕੀਤੇ ਜਾਣ ਅੱਗੇ ਜਿੰਨੀਆਂ ਪੋਸਟ ਹੈ ਉਹਦੇ ਹਿਸਾਬ ਨਾਲ। ਤੇ ਉਸ ਤੋਂ ਬਾਅਦ ਇੱਕ ਗੱਲ ਹੋਰ ਦੱਸ ਦਈਏ ਕਿ ਤੁਸੀਂ ਆਪਣੇ ਮਾਰਕਸ ਕੈਲਕੂਲੇਟ ਕਰਕੇ ਨੀਚੇ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਹੈ ਕਿ 200 ਦੇ ਵਿੱਚੋਂ ਤੁਹਾਡੇ ਕਿੰਨੇ ਕੁਐਸਚਨ ਸਹੀ ਹੋਏ। ਠੀਕ ਹੈ, ਜਿਵੇਂ 120 ਸਹੀ ਹੋਏ ਤਾਂ 120 ਆਊਟ ਆਫ 200 ਤੇ ਠੀਕ ਆ, ਨੀਚੇ ਜੇ 4 ਨਾਲ ਮਲਟੀਪਲਾਈ ਕਰਕੇ ਦੱਸਣਾ ਉਹ ਵੀ ਦੱਸ ਦਿਓ। ਜੇ ਤੁਸੀਂ ਇਕੱਲਾ ਦੱਸਣਾ ਕਿ 200 ਦੇ ਵਿੱਚੋਂ ਕਿੰਨੇ ਆਏ ਆ ਤਾਂ ਉਹ ਨੀਚੇ ਕਮੈਂਟ ਕਰਕੇ ਜ਼ਰੂਰ ਦੱਸੋ, ਸਾਰੇ ਕੈਂਡੀਡੇਟ ਜਿਨ੍ਹਾਂ ਨੇ ਆਪਣੇ ਚੈੱਕ ਕਰ ਲਏ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਆਪਣੇ ਫਰੈਂਡਸ ਤੱਕ, ਤੇ ਹੋਰ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ, ਜੁੜੇ ਰਹੋ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।